ਆ ਦੋਨੇ ਅੰਦਰ ਬਾਹਰ ਕੀਤੇ। ਉਹਨੂੰ ਇਹ ਮੈਨੂੰ ਬਾਹਰ ਕੱਢ, ਇਹ ਕਹਿੰਦਾ ਮੈਨੂੰ ਅੰਦਰ ਵਾੜ। ਉਹ ਦੇਖੋ ਗੇਟ ਤੇ ਕੀ ਕਰੀਦਾ। ਦੋਨਾਂ ਨੇ ਇੱਕ ਦੂਜੇ ਕੋਲ ਜਾਣਾ, ਪਤਾ ਨਹੀਂ ਇੱਕ ਦੂਜੇ ਕੋਲ ਜਾ ਕੇ ਕੀ ਕਰਨਾ। ਇਦਾਂ ਲੱਗਦਾ ਤਾਂ ਹੈ ਕਿ ਆਪਾਂ ਲਾਡ ਕਰਨਾ ਹੋਣਾ ਇਹਨਾਂ ਨੇ, ਜਿੱਦਾਂ ਕਰਦੇ ਪਏ ਆ। ਪਰ ਜਦੋਂ ਇੱਕ ਦੂਜੇ ਕੋਲ ਭੇਜਦੇ ਆ ਤਾਂ ਲੜ ਪੈਂਦੇ ਆ ਦੋਨੇ ਜਾਣੇ। ਹਾਂ ਮੈਨੂੰ ਭੇਜੋ ਕਹਿੰਦਾ। ਦੇਖੋ ਆ ਦੇਖਿਓ ਹੁਣ ਏਦਾਂ ਲੱਗਦਾ ਨਾ ਲਾਡ ਕਰਨਾ ਹੋਣਾ ਇੱਕ ਦੂਜੇ ਨਾਲ ਇਹਨਾਂ ਨੇ। ਆ ਲੈ ਆ ਲੈ ਆ ਲੈ ਓਏ ਅਰੇ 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 ਆ ਕਰਨਾ ਸੀ ਇਹਨਾਂ ਨੇ ਇੱਕ ਦੂਜੇ ਕੋ ਆ ਕੇ। ਹੁਣ ਦੱਸ, ਉਦਾਂ ਆਉਣ ਨੂੰ ਫਿਰਦਾ, ਉਦਾਂ ਭੱਜੀ ਜਾਂਦਾ ਇੱਥੋਂ।